हेलो गाइज, मैं शहरी ਤੇ ਮੈਂ ਗੁਰਸਾਨ ਤੇ ਅੱਜ ਤੁਹਾਡੇ ਲਈ ਬਹੁਤ ਵੱਡਾ ਸਰਪ੍ਰਾਈਜ਼ ਆ ਕਿਉਂਕਿ ਅੱਜ ਆਪਾਂ ਇੱਕ ਨਵੀਂ ਚੀਜ਼ ਇੱਕ ਹੋਰ ਲੈ ਚੁੱਕੇ ਆ ਤੇ ਤੁਹਾਨੂੰ ਵਿਖਾਉਣੇ ਆ ਉੱਥੇ ਜਾ ਕੇ। ਤੇ ਗਾਈਜ਼ ਅੱਜ ਤੁਹਾਨੂੰ ਵਿਖਾਉਣੇ ਆ ਸਰਪ੍ਰਾਈਜ਼ ਕਿਹੜਾ ਆਪਣਾ। ਆ ਵੇਖੋ ਗਾਈਜ਼, ਫੋਰਡ ਲੈਜੈਂਡ ਲਿਆਂਦਾ ਆਪਾਂ। ਲੈਜੈਂਡ ਬਹੁਤ ਪੁਰਾਣਾ ਟਰੈਕਟਰ ਹੈ ਆਪਣੇ ਕੋਲ, ਫੋਰਡ 3600। ਐਡਾ ਐਂਸ਼ੀਐਂਟ ਪੀਸ ਲਿਆਂਦਾ ਨਾ ਆਪਾਂ, ਫੁੱਲ ਬੁੱਕ ਦਾ ਹੋ ਜਾਂਦਾ, ਸਾਰਾ ਕੰਮ ਕਰਾ ਰੱਖਿਆ ਹੈਗਾ। ਐ ਪੂਰਾ ਸਾਂਭਿਆ ਹੋਇਆ ਟਰੈਕਟਰ ਲਿਆ ਆਪਾਂ, बड़ी शाम कर रखी है। देखो गाइस, ट्रैक्टर भी टुक्की कट रखी है। फिर बात आदमी का यार वो खंबा वा विच खंबे तो बचा के हां हां गाइस आप आ चुके ट्रैक्टर पे। ना देखो दिल्ली हेलो यार गाइस ट्रैक्टर गाइस मीटर चेक करो पूरा तो सारा कुछ करके यार चेक करो गाइस। नहीं लगते रहे अन्ने हो जाते हैं खाट अपनी लूना। चलो चलो शाबाश। मेरा प्यो बस कर ਆਪਾਂ ਪਰਸੋਂ ਚੌਥ ਨੂੰ ਲਾਉਣਾ ਝੋਨਾ ਤੇ ਝੋਨੇ ਲਈ ਆਪਾਂ ਨੂੰ ਕਰਨਾ ਪੈਂਦਾ ਕੱਦੂ ਤੇ ਕੱਦੂ ਲਈ ਆਪਾਂ ਪੇਟੀ ਦੀ ਸੁਰੱਖਿਆ ਲਈ ਆ ਲਾਵਾਂਗੇ ਆਪਾਂ। ਤੇ ਨਾਲੇ ਤੁਹਾਨੂੰ ਆਪਣਾ ਟਰੈਕਟਰ ਵਿਖਾਉਣੇ ਜੌਨ ਡੀਅਰ ਜਿਹੜਾ ਲਿਆਂਦਾ ਸੀ ਆਪਾਂ, ਉੱਤੇ ਪੇਟੀ ਬੁੱਟੀ ਲਾ ਕੇ ਪੂਰਾ ਸਿਰਾ ਬਣਾ ਰੱਖਿਆ। ਆ ਵੇਖੋ ਗਾਈਜ਼, ਡੈਕ ਤੇ ਤਵਾ ਛਤਰੀ ਚੈੱਕ ਕਰੋ, ਉੱਤੋਂ ਛਤਰੀ ਡਰਾਂ ਘਰਾਂ ਹੁਣ ਉੱਤੇ ਜਾਣਾ ਪਊ ਆਪਾਂ ਨੂੰ ਵਿਖਾਉਣੇ। ਸਾਈਡ ਵਾਲਾ ਬੂਫਰ ਤੇ ਆ ਪਿੱਛੋਂ ਲੁੱਕ ਵੇਖ ਲਓ, ਪੂਰਾ ਘੈਂਟ ਬਣਾ ਰੱਖਿਆ। ਤੇ ਹੁਣ ਆਪਾਂ ਡੈਕ ਤੇ ਲਾਵਾਂਗੇ ਤਰਪਾਲ। ਚੱਲ ਵੀ ਚੱਕ ਲਾ। ਤੇ ਗਾਈਜ਼ ਹੁਣ ਆਪਾਂ ਪਾਉਣ ਲੱਗੇ ਆ ਤਰਪਾਲ।
ਸੀਟ ਕਵਰ ਆ ਵੇਖੋ ਡੈਕ ਤੇ ਕਰਤਾ ਆਪਾਂ ਰੈਡੀ। ਚੱਲਣ ਮਿੱਟੀ ਮੁੱਟੀ ਨਹੀਂ ਪੈਂਦੀ ਜਦੋਂ ਕੱਦੂ ਕਰਾਂਗੇ ਆਪਾਂ। ਤੇ ਬਸ ਹੁਣ ਆਹ ਸੀਟ ਕਵਰ ਆ ਨਵਾਂ ਵਾ, ਪੁਰਾਣਾ ਲਾਵਾਂਗੇ ਤੇ ਇੱਕ ਹੈਗਾ ਪੀਲੇ ਰੰਗ ਦਾ, ਉਹ ਲਿਆ ਕੇ ਤੇ ਲਾਉਣੇ, ਫਿਰ ਤੁਹਾਨੂੰ ਵਿਖਾਉਂਦੇ ਆ। ਗਾਇਜ਼ ਮੁੰਡਾ ਡੱਬਾ ਲੈ ਕੇ ਆਇਆ ਹੈ ਟਰੈਕਟਰ ਦਾ, ਇਹਨੂੰ ਵਧਾਈਆਂ ਲਿਖ ਦਿਓ ਗਾਇਜ਼ ਕਮੈਂਟਾਂ 'ਚ। ਵਧਾਈਆਂ ਯਾਰ। ਵਾਓ ਲਈ ਪਹਿਲੀ ਅੱਛਾ ਆ ਵੇਖ ਆ ਲਾਉਂਦੇ ਉਹਨੇ ਆਪਣਾ ਇੱਥੇ ਬੂਟੇ ਬਾਟੇ ਲਾ ਰੱਖੇ ਨੇ ਆਪਾਂ। ਆ ਵੇਖੋ ਜਾਓ ਅੰਜੀਰ, ਆ ਵੇਖੋ ਫਲ ਲੱਗਾ ਹੈ ਵਧੀਆ। ਤੇ ਉਧਰ ਨੇ ਆਪਣੇ ਜਾਮਨ ਤੇ ਅਮਰੂਦ, ਆ ਦੇਖੋ ਮਿੱਤਰੋ ਅਮਰੂਦਾਂ ਦੇ ਬੂਟੇ ਨੇ। ਇਸ ਪੁੱਦੇ ਵਾਹ ਕੁਝ ਲਾ ਰੱਖਿਆ। ਟਰੈਕਟਰ ਤਾਂ ਤੁਸੀਂ ਦੇਖ ਹੀ ਲਿਆਣਾ। ਇੱਧਰ ਚਰੀ ਤੇ ਇੱਧਰ ਆਪਾਂ ਦੀ ਸਾਈਡ ਤੇ ਮੂੰਗੀ ਆਪਣੀ ਬੀਜ ਰੱਖੇਗਾ। ਆ ਸਟੇਜ ਆਹੋ ਬਹੁਤ ਪੁਰਾਣੀ ਯਾਦਾਂ ਗਾਇਸ ਆਪਣੀਆਂ, ਪੁਰਾਣੀਆਂ ਵੀਡੀਓ ਜਾ ਕੇ ਦੇਖੋ। ਇਹਦੇ ਤੇ ਇਹ ਸਾਡਾ ਸਟੇਜ ਸੀਗਾ ਜੀ। ਬਾਕੀ ਥੱਲੇ ਮੈਂ ਲਿੰਕ ਦੇ ਦੂੰਗਾ ਇਹ ਵੀਡੀਓ ਦਾ। ਦੋ ਵਾਹ ਬਣਾ ਰੱਖੀਆਂ ਤੇ ਨਾ 10 ਕੇ ਬਣਾਈਆਂ ਆਪਾਂ 10-15। ਆ ਦੇਖੋ ਪਨੀਰੀ ਬੀਜਤੀ। ਦੇਖੋ ਗਾਇਸ ਸਾਰੇ ਬੀਜ ਰੱਖੀ, ਕਿਸੇ ਵੀਰ ਭਰਾ ਨੇ ਲੈਣੀ ਹੋਵੇ ਤੇ ਸਾਨੂੰ ਜ਼ਰੂਰ ਸੰਪਰਕ ਕਰਿਓ। ਪਰ ਬੀਜੀ ਆਪਦੇ ਲਈ ਆ। ਬਚ ਜਾਣੀ ਆ, ਬਹੁਤ ਬਚ ਜਾਣੀ ਇੱਥੇ ਥੋੜੀ ਲੱਗਣੀ ਆ। ਤੇ ਗਾਇਸ ਕਰਦੇ ਆ ਵਲੌਗ ਦੀ ਐਂਡਿੰਗ। ਸਾਰਿਆਂ ਨੂੰ ਬਾਏ ਬਾਏ ਟਾਟਾ।